अचरज तेरी कुदरत तेरे कदम सला तेरी सिफत सच्चे पातशाह गनीम तेरी सिफत सच्चे पातशाह वाहेगुरु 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 गनीम तेरी सिफत सच्चे पातशाह गनीम तेरी सिफत अचरज तेरी कुदरत तेरे कदम सला जपो अचरज तेरी गनीम तेरी सिफत सच्चे पातशाह गनीम तेरी सिफत सत्संग पातशाह केवल इको है दूजा है कोई नहीं प्यार नाल आखो सतनाम श्री वाहिगुरु जदों जहागीर धन गुरु हरगोबिंद पातशाह जी दे नाल आगरे की धरती ते सुन जहागीर बादशाह जिहड़ा अपने आप नू राजा समझी बैठा सी दुनिया दा समझदा सी कि मैं बादशाह मैं बेनती करा एक सिख दर्शना दी तांग विच धन गुरु हरगोबिंद पातशाह जी दे जदों आया ना सिपाहियां ने वरगला के जागीर दे कोल भेज दिता ते आख्या कि आ है पातशाह जदों जागीर दा दर्शन कीता ते सिख ने पहला कदे हरगोबिंद पातशाह जी दे दादेदार कीता नहीं सी ते आखन लग्या जागीर नू कहिंदा मेरा जमन मरन दा गेड़ मुका दो प्यार नाल आखो सतनाम श्री वाहिगुरु पर सतगुरु सच जाणियो बाणी दे अंदर फरमान करदे ने कि मानुख की टेक बिरथी सब जान देवन को एक है भगवान पातशाह केवल इको धन गुरु हरगोबिंद पातशाह प्यार नाल आखो सतनाम जो पातशाह हुंदा तां जमन मरन दा गेड़ मुकान दे समर्थ हुंदा ना ते जदों उस सेवक नूं पता चलिया नहीं इह तां उन्हें अपने मूँह कह दिता कि मैं जहांगीर बादशाह जिन्हें पूरी दुनिया के अंदर राज कीता होया ते लालच देन लग्या सिख नूं कि तू मेरे कोल ठहर आ जिहड़ी घा दी पंड लैके आया होर धन दौलत लैके आया तू मेरे कोल ठहर कैसा गुरु हरगोबिंद पातशाह जी दा सिख जिन्हें झट जवाब दिता कहिंदा मैं तेरे किसी लालच हेठ नहीं आउणा ना मैं तेरे तो डरदा कित्थे तू मैनूं धमका दवें मैं तां उस गुरु दा सेवक हाँ जिहदी बाणी पढ़ के मैनूं आसमत मिली है धन गुरु अर्जन देव पातशाह जी दी सानू रोज मेरे मालक ये गल दृढ़ करवांदे ने भाई मानुख की टेक बिरथी सब जान देवन को एक है भगवान ते झट जागीर दा तंबू छड़ के वो टिकाणा छड़ के गुरु हरगोबिंद पातशाह जी दे चरणा विच ढह पिया ते आखन लगे गुरु हरगोबिंद पातशाह जदों दीदार कीता कहिंदा गुरु हरगोबिंद पातशाह मेरा गेड़ मुका दो जम्मन मरन दा कहिंदे एक तरीका है जम्मन मरन दा गेड़ तू ज्यौंदियां जी मुक्त हो सकदा है किवें किव सचियारा होई है रोज पढ़दे हां किव कूड़े टुटे पाल
ਤੇ ਮਾਲਕ ਨੇ ਇਹ ਗੱਲ ਸਮਝਾਈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਪਿਆਰ ਨਾਲ ਆਖੋ ਸਤਨਾਮ ਭਾਈ ਗੁਰੂ ਦੇ ਸਿੱਖਾ ਬਾਣੀ ਪੜ੍ਹ ਬਾਣੀ ਨੂੰ ਵਿਚਾਰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਤੇ ਆਓ ਗੁਰੂ ਕੇ ਪਿਆਰਿਓ ਅੱਜ ਐਸੇ ਸਿੱਖਾਂ ਤੋਂ ਪ੍ਰੇਰਨਾ ਲਈਏ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪੁਰਬ ਮਨਾ ਰਹੇ ਹੋ ਇਹ ਸ਼ਬਦ ਦੀਆਂ ਜਿਹੜੀਆਂ ਰਹਾਉ ਵਾਲੀਆਂ ਪੰਕਤੀਆਂ ਸਾਨੂੰ ਇਹ ਪ੍ਰੇਰਨਾ ਦਿੰਦੀਆਂ ਕਿ ਦੁਨੀਆਂ ਦੇ ਵੱਲੋਂ ਮਿਲੀ ਹੋਈ ਮਾਨ ਵਡਿਆਈ ਝੂਠੀ ਹੈ ਗੁਮਾਨ ਨਹੀਂ ਕਰਨਾ ਚਾਹੀਦਾ ਮਾਣ ਕਰੋ ਤਾਂ ਕੇਵਲ ਗੁਰੂ ਸ਼ਬਦ 'ਤੇ ਜਦੋਂ ਹਿਰਦੇ ਅੰਦਰ ਵਸਾਵਾਂਗੇ ਨਾ ਫਿਰ ਮਾਣ ਆਏਗਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਪੁੱਤਰ ਹਾਂ ਪਿਆਰ ਨਾਲ ਆਖੋ ਸਤਨਾਮ ਫਿਰ ਮਨੁੱਖ ਦੇ ਰਸਨਾ ਵਿੱਚੋਂ ਕੀ ਨਿਕਲੇਗਾ ਪੜ੍ਹੋ ਜੀ ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾ ਗਨੀਮ ਤੇਰੀ ਪਹਿਲਾਂ ਭਾਈ ਸਾਹਿਬ ਜੀ ਨੇ ਸ਼ਬਦ ਦ੍ਰਿੜ ਕਰਵਾਇਆ ਹਰ ਜੀਉ ਨਿਮਾਣਿਆ ਤੂੰ ਮਾਣ ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਕੋ ਕੁਰਬਾਨ ਉਹ ਮਾਲਕ ਨਿਮਾਣਿਆਂ ਨੂੰ ਮਾਣ ਦਿਵਾਉਂਦੇ ਨੇ ਜਿੰਨੇ ਅੱਜ ਆਪਾਂ ਆਏ ਹਾਂ ਨਾ ਇਹ ਅਰਦਾਸ ਕਰੋ ਮਾਲਕ ਨਿਰਧਨ ਕੋ ਤੁਮ ਦੇਵੋ ਧਨਾ ਅਨਕ ਪਾਪ ਜਾਏ ਨਿਰਮਲ ਮਨਾ ਤੂੰ ਐਸਾ ਸਮਰੱਥ ਦਾਤਾ ਹੈ ਮੇਰੇ ਮਾਲਕ ਜੀ ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੈ ਗਰੀਬਾਂ ਦੇ ਸਿਰਾਂ 'ਤੇ ਛਤਰ ਝੁਲਾਉਣ ਵਾਲੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਕੇ ਪਿਆਰਿਓ ਕੋਈ ਵੀ ਰਸਨਾ ਗੁਰਸ਼ਬਦ ਤੋਂ ਵਾਂਝੀ ਨਾਰੇ ਜਿੰਨੀਆਂ ਮੇਰੀਆਂ ਮਾਤਾਵਾਂ ਭੈਣਾਂ ਪਿੱਛੇ ਬੈਠੀਆਂ ਨੇ ਨਾ ਉਹਨਾਂ ਨੂੰ ਖਾਸ ਕਰਕੇ ਬੇਨਤੀ ਆ ਅੱਜ ਇਹ ਗੁਰੂ ਘਰ ਗੂੰਜ ਜਾਏ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸਿਫ਼ ਸਲਾਹ ਦੇ ਵਿੱਚ ਇੱਕ ਵਾਰ ਅਰਦਾਸ ਮਗਰੋਂ ਸਾਰੇ ਕਰਿਓ ਕਿਰਪਾ ਜਪੋ ਜੀ ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ ਗਨੀਮ ਤੇਰੀ ਗਨੀਮ ਤੇਰੀ ਸਿਫਤ ਸੱਚੇ
तेरी
पातशाह वाहे गुरु। वाहे गुरु, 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 वाहे गुरु। गुर गोविंदो बाहरा दूजा नहीं कोई, गुर गोविंदो बाहरा दूजा नहीं कोई। सारे जपो जी, गुर गोविंदो बाहरा दूजा नहीं कोई, दूजा नहीं कोई, हाँ
गोविंद होई, गुरु गोविंद होई, हर वाहेगुरु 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 हर गोविंद गुर अर्जनो गुर गोविंद होई हां गुर गोविंद होई दूजा नहीं कोई दूजा नहीं कोई दूजा नहीं गुरु गोविंदो बाहरा दूजा नहीं कोई गुरमुख सुख पल पीरम रस सत संग साहेब मेरा एको है साहेब मेरा एको है सारे जपो साहेब मेरा एको है भाई एको है एको है भाई एको है एको है भाई एको है साहेब जिसे सहाई गोविंद मेरा
तिसको जम नहीं आवे मेरा, जिसे सहाई गोविंद मेरा, तिसको जम नहीं आवे मेरा, जपो जिसे सहाई गोविंद मेरा, तिसको जम नहीं आवे मेरा, तिसको जम नहीं आवे सहाई गोविंद मेरा, इसको जम नहीं आवे मेरा, जिसे सहाई गोविंद मेरा, इसको जम नहीं आवे मेरा। गोविंद मेरा, इसको जम नहीं आवे
अपन कमाए आपे बादे अपन दर्द गया सब जी कैसा थे नानक शरण अरे दरबार नानक शरण परे दरबार राखी है मेरे करता राखी पे ਸਤਿ ਸੰਗਤ ਜੀਓ ਦੋ ਸ਼ਬਦਾਂ ਦੇ ਹੁਕਮ ਮੇਰੇ ਵੀਰ ਪਾਊਲ ਸਿੰਘ ਜੀ ਉਹਨਾਂ ਵੱਲੋਂ ਹੋਏ ਨੇ ਕਿ ਭਾਈ ਸਾਹਿਬ ਜ਼ਰੂਰ ਪੜ੍ਹਨੇ ਨੇ ਪਹਿਲਾ ਸ਼ਬਦ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ ਤੋ ਉਪਰੰਤ ਇੱਕ ਸ਼ਬਦ ਦਾ ਹੋਰ ਹੁਕਮ ਸਾਰੇ ਰਲ ਕੇ ਆਓ ਲਵਾਓ ਰਸਨਾ ਦੇ ਨਾਲ ਹਾਜ਼ਰੀ ਮੇਰੀ ਬੇਨਤੀ ਹੈ ਸਾਰੇ ਸਹਿਯੋਗ ਦਿਓ ਵੇਖੋ ਜਿਵੇਂ ਗੋਲਡੀ ਵੀਰ ਜੀ ਦੱਸ ਰਹੇ ਸਨ ਮੈਂਬਰ ਸਾਹਿਬ
सवेरे भी दो हाजरियां भरिया हूँ भी दूजी हाजरी है चौथा समागम है थोड़ा जा थकावट दे करके गला भारा है मेरी बेनती है सारे सहयोग बख्शिश करियो आओ रल के मालक की वडियाई नू गा लईए जिन्हां दी हिरदे अंदर मालक आ वसदा है ना सतगुर कहिंदे उन्हां दी कैसी अवस्था बन जांदी है कोई भी रस्ता वांझी ना रहे करियो कृपा ये दो शब्दां दे हुकम जितता सी होर शब्दां दा पर गुरमुखां ने हुक्म कीता है आओ कोई भी रसना वांझी ना रहे जी जय जयकार जय जयकार जय जयकार करी सब कोई जय जयकार जय जयकार जय जयकार करी सब कोई जय जयकार जय जयकार जय जयकार करी सब कोई हर मन तन वसिया सोई हर मन तन वसिया सोई जय जयकार जय जयकार जय जयकार करी सब को
ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਸ਼ਬਦ ਦਾ ਹੁਕਮ ਮੇਰੇ ਵੀਰ ਜੀ ਉਹਨਾਂ ਵੱਲੋਂ, ਪਾਉਲ ਜੀ ਉਹਨਾਂ ਵੱਲੋਂ, ਸਾਡੇ ਸਤਿਕਾਰਯੋਗ ਅਮਰਜੀਤ ਸਿੰਘ ਜੀ, ਪਿੰਕੀ ਵੀਰ ਜੀ, ਜਿਹੜੇ ਕਿ ਹਮੇਸ਼ਾ ਇਹ ਹੁਕਮ ਕਰਕੇ ਸ਼ਬਦ ਪੜ੍ਹਾਉਂਦੇ ਨੇ। ਵੇਖੋ ਜਿੱਦਾਂ ਦੇ ਹਿਰਦੇ ਅੰਦਰ ਮਾਲਕ ਦੀ ਯਾਦ ਵੱਸ ਜਾਂਦੀ ਹੈ, ਜਿਹੜੇ ਗੁਰੂ ਦੇ ਸ਼ਬਦ ਨੂੰ ਕਮਾਉਂਦੇ ਨੇ, ਫਿਰ ਕੇਵਲ ਅਤੇ ਕੇਵਲ ਉਹਨਾਂ ਦਾ ਨਿਸ਼ਚਾ ਇੱਕ 'ਤੇ ਬਣ ਜਾਂਦਾ ਹੈ। ਕਿਉਂ? ਕਿਉਂਕਿ ਉਹਨਾਂ ਨੇ ਬਾਣੀ ਪੜ੍ਹੀ ਹੁੰਦੀ ਹੈ, ਸੁਣੀ ਹੁੰਦੀ ਹੈ ਕਿ ਖਾਲਸਾ ਕਿਵੇਂ ਅਖਵਾਇਆ ਜਾਂਦਾ। ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ ਮਨ ਨੈਕ ਨਾ ਆਨੈ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋੜ ਮੜੀ ਮਟ ਭੂਲ ਨਾ ਮਾਨੈ ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੈ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਏ ਨਖਾਲਸ ਜਾਨੈ। ਤੋ ਆਓ ਇਹ ਸ਼ਬਦ ਦਾ ਹੁਕਮ, ਫਿਰ ਕੀਰਤਨ ਦੀ ਸਮਾਪਤੀ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ ਸਤਿਗੁਰੂ ਜੀ ਦੀ ਹਜ਼ੂਰੀ ਅੰਦਰ ਮੇਰੇ ਵੀਰ ਜੀ ਪਹੁੰਚ ਚੁੱਕੇ ਨੇ। ਉਹਨਾਂ ਨੇ ਆਪ ਸੰਗਤਾਂ ਦੇ ਨਾਲ ਗੁਰਬਾਣੀ ਕੀਰਤਨ ਦੀ ਸਾਂਦ ਕਰਨੀ ਹੈ। ਸੋਚਿਆ ਤਾਂ ਮੈਂ ਇਹ ਸੀ ਕਿ ਸ਼ਬਦ ਪੜ੍ਹਾਂਗੇ, ਐਸਾ ਸਤਿਗੁਰ ਸੇਵੀ ਹੈ ਮਨਾ ਜਿਤ ਸੇਵੀਆਂ ਗੋਬਿੰਦ ਪ੍ਰੀਤ ਉਪਜੈ ਅਵਰ ਵਿਸਰ ਸਭ ਜਾਏ, ਪਰ ਗੁਰਮੁਖ ਦਾ ਹੁਕਮ ਹੈ। ਤੋ ਫਿਰ ਜਦੋਂ ਕਦੇ ਆਏ ਉਹ ਸ਼ਬਦਾਂ ਦੀ ਹਾਜ਼ਰੀ ਲਾਵਾਂਗੇ ਜਿਹੜੇ ਸ਼ਬਦ ਸੋਚ ਕੇ ਆਏ ਸੀ। ਅਤੇ ਕਰਿਓ ਕਿਰਪਾ, ਕੋਈ ਨਹੀਂ, ਗੁਰਬਾਣੀ ਸਾਰੀ ਹੀ ਜੀਵਨ ਜਾਚ ਦਾ ਖਜ਼ਾਨਾ ਹੈ। ਮੇਰੇ ਵੀਰਾਂ ਵੱਲੋਂ ਹੁਕਮ, ਕਰਿਓ ਰਸਨਾ ਨੂੰ ਪਵਿੱਤਰ ਜੀ। ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਸਭਨਾ ਕਾ ਮਾਪਿਓ ਆਪ ਹੈ, ਮਾਪਿਓ
आप है। आपे सेवा लायन आपे बख्श करे, आपे सेवा लायन आपे बख्श करे। सब नाता माँ प्यो आप है आपे सार करे, सब नाता माँ प्यो आप है आपे सार करे। आपे सार करे, आपे सार करे। सब नाता माँ प्यो आप है, माँ प्यो आप है। नानक नाम त्यायन दिन निज कर वास है, नानक नाम तीन लीज कर वास है, जुग जुग शोभा कोई,
सबना का माँ प्यो आप है, माँ प्यो आप है, माँ प्यो आप है, माँ प्यो आप है, माँ प्यो आप है। ਸਾਧ ਸੰਗਤ ਜੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ, ਸਾਰੀਆਂ ਸੰਗਤਾਂ ਨੂੰ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਬੇਅੰਤ ਬੇਅੰਤ ਵਧਾਈ ਹੋਵੇ। ਮਾਲਕ ਕਿਰਪਾ ਕਰੇ, ਇਸੇ ਤਰ੍ਹਾਂ ਹੀ ਬਸ ਇਹ ਗੱਲ ਸਮਝ ਕੇ ਜਾਈਏ ਕਿ ਗੁਰਬਾਣੀ ਦਾ ਫਰਮਾਨ ਹੈ, ਤ੍ਰਿਗ ਇਵੇਹਾ ਜੀਵਨਾ ਜਿਤ ਹਰ ਪ੍ਰੀਤ ਨਾ ਪਾਏ, ਜਿਤ ਕੰਮ ਹਰ ਵਿਸਰੈ ਦੂਜੇ ਲੱਗੇ ਜਾਏ, ਐਸਾ ਸਤਿਗੁਰ ਸੇਵੀਐ ਮਨਾ, ਜਿਤ ਸੇਵਿਆ ਗੋਬਿੰਦ ਪ੍ਰੀਤ ਉਪਜੈ ਅਵਰ ਵਿਸਰ ਸਭ ਜਾਏ। ਫਿਰ ਇਹ ਦਿਹਾੜੇ ਮਨਾਏ, ਪੁਰਬ ਮਨਾਏ ਸਫਲੇ ਨੇ। ਜਦੋਂ ਹੋਰਾਂ ਨਾਲੋਂ ਪ੍ਰੀਤ ਤੋੜ ਕੇ ਅਸੀਂ ਕੇਵਲ ਇੱਕ ਦੇ ਬਣ ਜਾਵਾਂਗੇ, ਤਾਂ ਸਤਿਗੁਰੂ ਕਿਰਪਾ ਕਰਨ, ਕੋਟਾਨਕੋਟ ਸ਼ੁਕਰਾਨਾ ਸ਼ਬਦ ਗੁਰੂ ਗਿਆਨ ਦੇ ਸਾਗਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਸਾਰੀਆਂ ਸੰਗਤਾਂ ਦਾ ਸਤਿਕਾਰਯੋਗ ਅਮਰਜੀਤ ਸਿੰਘ ਜੀ, ਪਿੰਕੀ ਵੀਰ ਜੀ, ਉਹਨਾਂ ਦੇ ਸਾਰੇ ਸਹਿਯੋਗੀਆਂ ਦਾ, ਗੋਲਡੀ ਵੀਰ ਜੀ, ਮੇਰੇ ਵੀਰ ਪਾਉਲ ਜੀ, ਸਾਰੇ ਸਹਿਯੋਗੀਆਂ ਦਾ, ਜਿਹੜੇ ਹਮੇਸ਼ਾ ਹੀ ਪਿਆਰ ਬਖਸ਼ਿਸ਼ ਕਰਕੇ ਆਪ ਜੀ ਦੇ ਦਰਸ਼ਨ ਕਰਾਉਂਦੇ ਨੇ। ਤੋ ਆਪ ਸੰਗਤ ਨੂੰ ਇੱਕ ਵਾਰ ਫਿਰ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀ ਬਹੁਤ ਬਹੁਤ ਵਧਾਈ। ਆਓ ਅਦਬ ਅਤੇ ਸਤਿਕਾਰ ਦੇ ਨਾਲ ਸਾਰੇ ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।